अमी बाजी आज तुसी फिल्म देखी है की कहना चाहोगे लेख दी पूरी टीम नू बधाइयां देनी चाहवांगे जिस तरह लेख दी सारी टीम नू बड़े सोहने तरीके नाल उन्होंने बड़े नवेकले रंग की फिल्म बनाई है तुसी सारे ने वेखी आई होप ते जिहड़े जिहड़े भी मतलब रोम कॉम फिल्मां देखणियां पसंद करते हैं इमोशनल फिल्मां वेखणियां पसंद करते हैं सच वेखना पसंद करते हैं वह लेख फिल्म जरूर देखियो जाके तो मैं जिदा पिछले इंटरव्यू भी दस्या भी चलो एक तुहानू अपने यार दोस्तों का कैलीबर पता हुंदा जगदीप का भी मैनू पता है ताने नाल भी मैं कम किया जगदीप ने काफ़ी कम किया तो जगदीप वीर का पता है तो इस फिल्म जिहड़ा मैं सब तो ज़्यादा इंप्रैस होया गुरनाम वीर की एक्टिंग देख के आई होप तुसी सारे ने वेखी होनी तो गुरनाम वीर ने बहुत ज़्यादा काम किया वो भी साडा वधाई का पात्र है ते तुसी ट्रांसफॉर्मेशन जिहड़ी ट्रेलरस दे विच देखी सारी ऑडियंस ने ट्रेलर गाने सोंग जिन्नियां भी तुसी चीज़ां देखियां भार घटाउणा वधाउणा सब नूं पता जिहड़े मेहनत करदे ने जिहड़े जिम जांदे उहनां नूं पता भी किन्नी टफ चीज़ है सो वीर ने इन्नी ज़्यादा मेहनत की है तो वो बाबे ने रंग भाग लाए है तो जदों छोटी उम्र का मतलब स्कूल दे विच पढ़ता है उदों किन्नी सोहणी वो क्यूटनैस ते एक मतलब प्यार आउंदा ते उस तों बाद जदों वो एक सर्टेन एज कॉलेज तों बाद दिखाया उत्ते भी बहुत ज़्यादा प्यार आउंदा ਪੰਜਾਬੀ ਇੰਡਸਟਰੀ ਦੇ ਪਹਿਲੇ ਐਸੇ ਐਕਟਰ ਸੀ ਕਿ ਜਿਹਨੇ ਵੇਟ ਲਾਸ ਟਰਾਂਸਫਾਰਮੇਸ਼ਨ ਦਿਖਾਈ ਸੀਗੀ ਹਰਜੀਤਾ ਦੇ ਵਿੱਚ ਐਂਡ ਗੁਰਨਾਮ ਸੈਕਿੰਡ ਵਨ ਹੈਗੇ ਨਹੀਂ ਨਹੀਂ ਦਲਜੀਤ ਭਾਜੀ ਨੇ ਕਾਫੀ ਕੰਮ ਕੀਤਾ ਸੀ ਮਤਲਬ ਇਦਾਂ ਨਹੀਂਗਾ ਮਤਲਬ ਫਿਟਨੈਸ ਵਗੈਰਾ ਦਾ ਮਤਲਬ ਦਲਜੀਤ ਭਾਜੀ ਨੇ ਕਾਫੀ ਕੀਤੇ ਸੀ ਹਾਂ ਇਦਾਂ ਕਹਿ ਸਕਦੇ ਹਾਂ ਵੀ ਫਿਲਮ ਲਈ ਭਾਰ ਵਧਾਇਆ ਘਟਾਇਆ ਆਪਾਂ ਹਰਜੀਤਾ ਤੋਂ ਸ਼ੁਰੂ ਕੀਤਾ ਸੀਗਾ ਨਹੀਂ ਇਹ ਜ਼ਰੂਰੀ ਹੋ ਗਿਆ ਜੀ ਚੀਜ਼ਾਂ ਸਾਰੇ ਪਾਸੇ ਜਿੱਦਾਂ ਤੁਸੀਂ ਹੁਣ ਦੇਖੋ ਜੇ ਤੁਸੀਂ ਆਪਾਂ ਉਹਦੀ ਗੱਲ ਕਰੀਏ ਐਕਟਿੰਗ ਦੀ ਗੱਲ ਕਰੀਏ ਤੇ ਅੱਧ ਤੋਂ ਵੱਧ ਜ਼ਿੰਮੇਵਾਰੀ ਲੈ ਜਾਂਦੀ ਹੈ ਜਦੋਂ ਬੰਦਾ ਹੁਣ ਗੁਰਨਾਮ ਵੀਰੇ ਨੇ ਭਾਰ ਘਟਾ ਕੇ ਉਹ ਇੱਕ ਜਿਹੜੀ ਸਟੂਡੈਂਟ ਵਾਲੀ ਲੁੱਕ ਦਿੱਤੀ ਉਹਦੇ ਤੋਂ ਅੱਧਾ ਭਾਰ ਲੈ ਜਾਂਦਾ ਐਕਟਿੰਗ ਕਰਨ ਦੀ ਵੀ ਲੋੜ ਨਹੀਂ ਹੁੰਦੀ ਜਦੋਂ ਤੁਸੀਂ ਉਹ ਸੇਮ ਲੁੱਕ ਦੇ ਵਿੱਚ ਆ ਜਾਂਦੇ ਹੋ ਤੁਸੀਂ ਲੱਗਦੀ ਬੱਚੇ ਹੋ ਸੋ ਸਾਰੀਆਂ ਚੀਜ਼ਾਂ ਲੈ ਜਾਂਦੇ ਨੇ ਵੀ ਤੁਸੀਂ ਨਾਰਮਲ ਡਿਲੀਵਰੀ ਬੋਲੋ ਸੋ ਬਹੁਤ ਜ਼ਿਆਦਾ ਮਿਹਨਤ ਹੈ ਜਿਹੜੀ ਸਾਰੀ ਟੀਮ ਦੀ ਰਾਸ ਆਈ ਹੈ ਜੀ ਹੁਣ ਵੀ ਤੁਹਾਡਾ ਵੇਟ ਲਾਸ ਕੁਝ ਨਜ਼ਰ ਆ ਰਿਹਾ ਕਿ ਹੁਣ ਵੀ ਚੱਲ ਰਿਹਾ ਸ਼ਾਇਦ ਇਹ ਬਾਲੀਵੁੱਡ ਫਿਲਮ ਲਈ ਨਹੀਂ ਵੈਸੇ ਵੀ ਫਿਟਨੈਸ ਚਾਹੀਦੀ ਹੈ 70-72 ਕਿਲੋ ਮੈਨੂੰ ਚਾਹੀਦਾ ਇੱਕ ਮਤਲਬ ਐਸਾ ਨਹੀਂ ਗਾ ਵੀ ਫਿਲਮ ਲਈ ਕਰਨਾ ਇਕੱਲਾ ਅਤੇ ਫਿਟਨੈਸ ਹੋਣੀ ਜ਼ਰੂਰੀ ਹੈ ਨਹੀਂ ਤਾਂ ਸ਼ੂਗਰ ਹੋ ਜਾਂਦੀ ਡਾਇਬਟੀਜ਼ ਨੂੰ ਕਹਿੰਦੇ ਉਹ ਹੋ ਜਾਂਦੀ ਉਂਝ ਵੀ ਬਿਮਾਰੀਆਂ ਫੜ ਲੈਣਗੀਆਂ ਬਾਕੀ ਅੱਗੇ ਹੋਰ ਸਬਜੈਕਟ ਵੀ ਇੱਕ ਦੋ ਹੈਗੇ ਆ ਜਿਨ੍ਹਾਂ ਦੀ ਡਿਮਾਂਡ ਹੈਗੀ ਆ ਆਈ ਵਿਲ ਡੂ ਮਾਈ ਬੈਸਟ ਫਿਲਮ ਦੇ ਵਿੱਚ ਇੱਕ ਬਹੁਤ ਵੱਡਾ ਸਰਪ੍ਰਾਈਜ਼ ਹੈਗਾ ਮਤਲਬ ਐਮੀ ਨੂੰ ਲੈ ਕੇ ਅਤੇ ਮਤਲਬ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਮੇਰੇ ਭਰਾਵਾਂ ਦੀ ਫਿਲਮ ਹੈ ਸਰਪ੍ਰਾਈਜ਼ ਹੈ ਜੀ ਉਹਨਾਂ ਲਈ ਸਾਰਿਆਂ ਲਈ ਐਮੀ ਕਿਸਮਤ ਇੱਦਾਂ ਦੀ ਫਿਲਮ ਸੀ ਜਿਸ ਵਿੱਚ ਲਾਸਟ ਨਹੀਂ ਮਿਲ ਪਾਉਂਦੇ ਇੱਦਾਂ ਦੀ ਜੋੜੀ ਹੈ ਨਾ ਅਤੇ ਇਹ ਦੂਜੀ ਇੱਦਾਂ ਦੀ ਫਿਲਮ ਤੀਜੀ ਕਹਿ ਲਓ ਕਿਸਮਤ 2 ਵੀ ਇੱਦਾਂ ਦੀ ਰਹੀ ਹੈ ਇਹ ਤੀਜੀ ਫਿਲਮ ਹੈ ਜਿਹੜੀ ਨਹੀਂ ਮਿਲ ਪਾਉਂਦੇ ਲਾਸਟ ਦੇ ਵਿੱਚ ਇਹ ਅਸਲ ਜ਼ਿੰਦਗੀ ਹੀ ਦਿਖਾਈ ਜਾਂਦੀ ਹੈ ਤੁਹਾਨੂੰ ਕੀ ਲੱਗਦਾ ਅਸਲ ਜ਼ਿੰਦਗੀ ਵਿੱਚ ਇਦਾਂ ਹੀ ਹੁੰਦਾ ਅਸਲ ਜ਼ਿੰਦਗੀ ਵਾਲੀ ਚੀਜ਼ ਹੀ ਹੋਈ ਹੈ ਜੀ ਨਹੀਂ ਤਾਂ ਚਿੱਤਰਾਂ ਨੂੰ ਥਾਂ ਹੋ ਜਾਣਾ ਹੈ ਜੇ ਦੂਜੀ ਤਰ੍ਹਾਂ ਹੋ ਜਾਂਦਾ ਅਤੇ ਜੇ ਛੱਡ ਛੜਈਆ ਹੋ ਜਾਂਦਾ ਲਾਸਟ ਦੇ ਵਿੱਚ ਤਾਂ ਫਿਰ ਫਾਇਦਾ ਕੀ ਸੀਗਾ ਚੰਗੇ ਮੈਸੇਜ ਦਾ ਹੁਣ ਆਪਾਂ ਆ ਜਾਂ ਮੈਕਸੀਕੋ ਚੱਲੀਏ ਤਾਂ ਐਂਡ 'ਤੇ ਕਈ ਬੰਦੇ ਉਹ ਕਰਦੇ ਆ ਵੀ ਨਹੀਂ ਸੀ ਮਾਰਨਾ ਚਾਹੀਦਾ ਇੱਦਾਂ ਨਹੀਂ ਸੀ ਕਰਨਾ ਚਾਹੀਦਾ ਉਹ ਫਿਰ ਤਾਂ ਉਹ ਬੰਦਾ ਅਮਰੀਕਾ ਪਹੁੰਚ ਹੀ ਜਾਂਦਾ ਤੁਹਾਡੇ 'ਚ ਕਿਸੇ ਨੇ ਵੇਖੀ ਹੋਣੀ ਫਿਲਮ ਉਹ ਫਿਰ ਤਾਂ ਉਹ ਬੰਦਾ ਅਮਰੀਕਾ ਪਹੁੰਚ ਜਾਂਦਾ ਫਿਰ ਤਾਂ ਮਿਸਗਾਈਡ ਹੋ ਜਾਂਦੇ ਬੰਦੇ ਫਿਰ ਤਾਂ ਲੋਕਾਂ ਨੂੰ ਲੱਗਣਾ ਸੀ ਵੀ ਉਹ ਅਮਰੀਕਾ ਪਹੁੰਚ ਗਿਆ ਚੱਲ ਕੋਈ ਚੱਕਰ ਵਾਲੀ ਗੱਲ ਨਹੀਂ ਤਾਂ ਫਿਰ ਅਸੀਂ ਵੀ ਚੱਕੇ ਚੁੱਲੇ ਬਿਸਤਰਾ ਚੱਲੀਏ ਉਹ ਜ਼ਰੂਰੀ ਹੁੰਦੀਆਂ ਨੇ ਕੁਛ ਚੀਜ਼ਾਂ ਭਾਵੇਂ ਉਹਨੂੰ ਫਿਲਮ ਹੀ ਮੰਨ ਲਈਏ ਭਾਵੇਂ ਉਹਨੂੰ ਫਿਕਸ਼ਨਲ ਮੰਨ ਲਈਏ ਭਾਵੇਂ ਉਹਨੂੰ ਜਿਵੇਂ ਮਰਜ਼ੀ ਬਟ ਉਹ ਮਿਸਗਾਈਡ ਨਹੀਂ ਕੀਤਾ ਸੀ ਲੋਕਾਂ ਨੂੰ ਸੱਚ ਵਿਖਾਇਆ ਕਿਉਂਕਿ ਬਹੁਤ ਜ਼ਿਆਦਾ ਡੈਥਸ ਹੁੰਦੀਆਂ ਨੇ ਤੇ ਬਾਕੀ ਆਹ ਫਿਲਮ ਹਾਂ ਫੈਨਸ ਨੂੰ ਮੈਸੇਜ ਇਹੀ ਹੈ ਵੀ ਫਿਲਮ ਵੇਖੋ ਜਾ ਕੇ ਸਾਰੇ ਔਰ ਜਲਦੀ ਤੁਹਾਡਾ ਮੁਲਾਕਾਤ ਕਰਦੇ ਹਾਂ 100% ਬਲੈਸ ਯੂ ਗਾਇਸ ਥੈਂਕ ਯੂ ਸੋ ਮਚ ਸਾਈਡ ਤੇ ਹੋ ਜਾ ਬਾਈ